ਕਿੱਦਾਂ ਮਿੱਤਰੋ, ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਇਹ ਹੈਗਾ ਸਾਡੀ ਡੇਅਰੀ ਫਾਰਮਿੰਗ ਦਾ ਡੇ 1 ਅਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਆਪਦੇ ਸਾਰੇ ਡੇਅਰੀ ਫਾਰਮ ਨੂੰ ਬਣਾ ਲਿਆ ਹੈ, ਪੂਰੀ ਚੰਗੀ ਤਰ੍ਹਾਂ ਗਾਵਾਂ ਗੂਵਾਂ ਰੱਖ ਲਈਆਂ ਨੇ। ਅਤੇ ਤੁਸੀਂ ਬਾਕੀ ਆਹ ਦੇਖੋ ਬਈ, ਆਹ ਹੈਗੀਆਂ ਜਿਹੜੇ ਹੈਗੇ ਛੋਟੇ ਬੱਚੇ ਜਿਹੜੇ ਵੀ 2-2.5 ਸਾਲ ਦੇ ਆ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਛੋਟੇ ਬੱਚੇ, ਆਪਾਂ ਉੱਥੇ ਵੀ ਕੈਮਰਾ ਲੈ ਕੇ ਚੱਲਾਂਗੇ। ਆਹ ਬਈ ਹੈਗੀਆਂ ਗਾਵਾਂ, ਸਾਰੀਆਂ ਗਾਵਾਂ ਵੀ ਵਧੀਆ ਬਰੀਡ ਦੀਆਂ ਲਿਆਂਦੀਆਂ। ਦੇਖੋ ਬਈ ਤੁਸੀਂ ਸਾਰੀਆਂ ਗਾਵਾਂ ਵਧੀਆ ਨੀਰਾ ਚਾਰਾ ਖਾਂਦੀਆਂ। ਹੁਣ ਬਈ ਮੈਂ ਤੁਹਾਨੂੰ ਵੱਛੀਆਂ ਦਿਖਾਉਣਾ। ਆਹ ਗਾਂ ਬਈ ਸੂਈ ਹੈ। ਦੇਖੋ ਬਈ ਵੱਛੀਆਂ ਬਹੁਤ ਵਧੀਆ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਉਹ ਬੈਠ